देश प्रदेश नाल जुड़े सारे दर्शकों का जी शो स्वागत। मैं रणवीर सिंह, मेरे नाल लविश कालिए जी, जो कि फ्यूचर पॉइंट तो काफ़ी सारिया गल्लां बातें अज करन लई असीं सद्दा दिता, क्योंकि दो फेरियां जिहड़ियां न्यूजीलैंड दी लगातार लाइया ने, जिस तरह असीं अक्सर दसदे हां कि बच्चे अपनी फीडबैक उधरों काफ़ी सारी दिंदे ने, विद और विदाउट आइल्स गए हुए बच्चे, फंडस नूं लै के बहुत सारे बच्चे, IPP नूं लै के, सो हर तरह दी समस्यावां जिहड़ियां न्यूजीलैंड दे विच इस वक्त विद्यार्थी जूझ रहे उहदे बारे चर्चा करन दी कोशिश करांगे। और पंजाब दे विच इस वक्त काफ़ी वड्डे पद्धर ते जिहड़ी एडवर्टीजमेंट है USA दी छप रही है, उहदे बारे वी असीं अज दे एक्सपर्ट्स दे नाल अपणियां जिहड़ियां गल्लां ने उह काफ़ी सारियां सांझियां करन दी कोशिश करांगे। रवि जी, स्वागत थोड़ा सब तुहानूं दा। धन्यवाद रणवीर जी। जी, इस प्रोग्राम नूं देख रहे सारे दर्शकों मेरे वालों प्यार भरी सत श्री अकाल जी। दो जिहड़ियां फेरियां रही न्यूजीलैंड दे विच, क्योंकि तुहाडा काफ़ी गैप रहा है, दो तीन महीने लगातार इंटरनेशनल फेरियां दे उपर रहे, सो इस करके मेरे ख्याल शो दे विच तुहानूं दो तीन वार सद्दा दिता गया, तो समा नहीं सीगा आउण दा। दो फेरियां जिहड़ियां रही ने, उहदे विच मैं सिर्फ एक पुछना चाहूँगा कि जिहड़ियां तब्दीलियां आ रही ने, कुछ स्टूडेंट्स दे हालात देख के आ रही ने उत्थे, ये की कारण रहा है, खास तौर ते आयल्स हुण मैंडेटरी कर दित्ती गई है। जी, जिहड़ी आयल्स मैंडेटरी की गई है उहदे विच जिहड़ा मेजर इफेक्ट पिया आ, या जिहड़ा जरूरी करके उन्होंने आयल्स नूं लाजमी किया गया, अगर आप जिन्हें भी श्रोते इस प्रोग्राम नूं देख रहे हैं, अगर उन्होंने पुराने शो देखे ने, तो उहदे विच शायद मैं पहले दिन तो ही कह रहा हाँ कि बिना आयल्स तो बच्चे नूं बाहर नहीं जाना चाहिए, क्योंकि वह चीज़ आपां नूं ऑलरेडी पता कि जिहड़ा बच्चा इंग्लिश बोल नहीं सकता, समझ नहीं सकता, उत्थे किदां सरवाइव करेगा। गवर्नमेंट ने जिहड़ी चीज़ नूं विदाउट आयल्स किया सी, उहदा मतलब यह नहीं सीगा कि हाँ जिहड़ा बच्चा इंग्लिश समझ नहीं सकता, बोल ही नहीं सकता, लिख नहीं सकता, पढ़ नहीं सकता, वह बच्चा बाहर चल जाए, जबकि उन्होंने जिहड़ा मोटिव सी ओह इह सीगा कि जिहड़ा बच्चा हाँ इंग्लिश ये चारा चीज़ा बोल भी सकता, लिख भी सकता, पढ़ भी सकता, समझ भी सकता है, वह बच्चा विदाउट आयल्स अप्लाई करे, हाँ वह सरवाइव कर सकता है। जिहड़े बच्चे जिन्हें भी उत्थे गए आ, पिछले दो ट्रिप्स कंटीन्यूअसली लगे, असी रीसेंटली ऑकलैंड दे विच ऑफिस भी ओपन किया अपना, सो उहदे विच की हैगा कि जिन्हें भी बच्चे उत्थे ऑलरेडी गए ने, अलग अलग एजेंट्स ने भेजे ने विदाउट आयल्स, जिहड़े बच्चे जिन्हां दी इंग्लिश बिल्कुल भी है कमजोर है, बहुत ज्यादा, जिन्हों कमजोर भी नहीं, जिन्हों आप कह सकते हैं कि स्टार्ट भी नहीं होंदी, बच्चा इतों जाता है, उत्थे जाके उन्हें कॉलेज का एड्रैस पूछना होंदा किसी बंदे नूं, तो एड्रैस तक नहीं पूछ सकता कि मैं किहड़ी स्ट्रीट ते जाना है या किहड़ी जगह ते जाना है, कित्थे उहदा एड्रैस आ, वह तो ही पुछ पाएगा, कम उन्होंने कदे भी नहीं मिलना, ना अज मिलना है, ना उन्होंने साल बाद मिलना, रीजन इंग्लिश है, हाँ बिल्कुल इंग्लिश नहीं है, बिल्कुल इंग्लिश है नहीं, अंपलायर है, तुम इतों उन्होंने भेज रहे हो बाहर की हाँ भी आ फलाना फलाना बंदा है, उत्थे जाके उन्होंने संभाल लेगा, बंदा तो उन्होंने संभाल लेगा, वह कहेगा ठीक है काका तेन मैं कम से भी रख लेना, मेरे नाल ते तू पंजाबी बोली है ना, गाहक नूं किदां अटेंड करेगा, क्योंकि गाहक सिर्फ जिहड़ा थोड़े नॉन दे विच या जान पछाण वाला बंदा आ उह नहीं आना, गाहक थोड़ा आ सारे दे सारे फॉरनर्स भी आने ने, जिहड़े बाकी कंट्रियां दे विजिटर ने उह भी आने ने, जिहड़े उत्थे दे ऑलरेडी सिटीजन ने उह भी आने ने, चाहे वह इंडियन ने चाहे वह ऑलरेडी अपना न्यूजीलैंडर ने। जिहड़ी तुसीं हुणे गल कीती है कि बहुत सारा बच्चा उत्थे बैठा हैगा विदाउट आइल्स, की होएगा फ्यूचर की होणा उहनां दा, वापस आणगे? जिन्ना विदाउट आइल्स बच्चा उत्थे ऑलरेडी बैठा आ, अगर मोस्ट ऑफ ऑल बच्चा जिन्ना आ, बहुत देर तो सारे दे सारे दर्शकों भी यह गल दे उत्ते मैं बहुत जोर पाता सी कि अपने बच्चों नू बिजनेस मैनेजमेंट कोर्सेज दे विच फोर्सली ना भेजो। द रीजन इज दैट कि न्यूजीलैंड साल 2013 की गल करिए 12 की गल करिए, तो बच्चा जाता सी साल का, फॉर एग्जाम्पल आप ऑकलैंड की लीए 1200 एक सिटी की लै रहे हैं, 2014 मार्च अप्रैल तो लैके 2015 मार्च अप्रैल तक ऑकलैंड दे विच बच्चा पहुंच गया 10,000 तो 15,000 दी रेशो, इंडियन इंडियन ते उस 15,000 दे विचों शायद 500 या 1,000 बच्चा मैक्सिमम होएगा जिन्हों इंग्लिश दी नॉलेज है, 12-13,000 बच्चा विदाउट इंग्लिश दी नॉलेज तो उत्थे हैगा। अज दी डेट दे विच तुसी ऑकलैंड जाके क्वीन स्ट्रीट दे उत्ते बेशक अपने बच्चे नूं भी पुछ के देखो जी, ਤੁਸੀਂ ਕੁਈਨ ਸਟਰੀਟ ਨੂੰ ਦੇਖੋਗੇ, ਉਹ ਇਸ ਤਰ੍ਹਾਂ ਨਹੀਂ ਲੱਗਦਾ ਪਿਆ ਕਿ ਤੁਸੀਂ ਆਕਲੈਂਡ ਦੇ ਵਿੱਚ ਹੋ, ਤੁਹਾਨੂੰ ਇਹੀ ਲੱਗਦਾ ਪਿਆ ਕਿ ਇੱਕ ਪੰਜਾਬ ਦਾ ਏਰੀਆ ਜਿਹੜਾ ਬਹੁਤ ਵਧੀਆ ਡਿਵੈਲਪ ਕਰ ਦਿੱਤਾ ਗਿਆ, ਸਿਰਫ ਤੁਹਾਨੂੰ ਪੰਜਾਬੀ ਹੀ ਨਜ਼ਰ ਆਣਗੇ, ਫੋਰਨਰਸ ਨਜ਼ਰ ਹੀ ਨਹੀਂ ਆਉਂਦੇ। ਬਿਲਕੁਲ ਸੱਚ, ਬਿਲਕੁਲ ਸੱਚ, ਅਸੀਂ ਵੀ ਸ਼ੂਟ ਕੀਤਾ ਉੱਥੇ, ਉਹ ਚੀਜ਼ ਦਿਖਦੀ ਹੈ ਕਿ ਹਾਂ ਵੀ ਕਿ ਵਾਕਈ ਉੱਥੇ ਅੱਜ ਦੀ ਡੇਟ ਦੇ ਵਿੱਚ ਅਗਰ ਹੈਗਾ ਆ ਕਿ ਆਪਾਂ ਕਿਸੇ ਬਾਹਰਲੇ ਮੁਲਕ ਦੇ ਵਿੱਚ ਹੈਗੇ। ਦ ਰੀਜ਼ਨ ਇਜ਼ ਦੈਟ ਕਿਉਂ ਉੱਥੇ ਰਸ਼ ਲੱਗਦਾ ਆ, ਇਹ ਨਹੀਂ ਕਿ ਉੱਥੇ ਆਪਣਾ ਬੰਦਾ ਇੰਨਾ ਚਲਾ ਗਿਆ ਇਸ ਕਰਕੇ, ਨਹੀਂ, ਉਹ ਸਾਰੇ ਦੇ ਸਾਰੇ ਵਿਹਲੇ ਬੈਠੇ ਉੱਥੇ, ਉਹ ਸਾਰੇ ਵਿਹਲੇ ਹੋਣ ਕਰਕੇ ਉਹਨਾਂ ਕੋਈ ਹੋਰ ਨਹੀਂ। ਹਰ ਇੱਕ ਸਿਟੀ ਦੀ ਇੱਕ ਖਾਸੀਅਤ ਹੁੰਦੀ ਨਾ, ਆਪਾਂ ਅਗਰ ਜਲੰਧਰ ਦੀ ਗੱਲ ਕਰੀਏ ਤੇ ਜਿੰਨਾ ਬੰਦਾ ਸ਼ਾਮ ਨੂੰ ਵਿਹਲਾ ਉਹ ਮਾਡਲ ਟਾਊਨ ਚਲਾ ਗਿਆ, ਗੇੜੀ ਤੇ ਚਲੀਏ, ਇੱਕ ਐਗਜ਼ਾਮਪਲ ਹੈ। ਹਰ ਇੱਕ ਸਿਟੀ ਦੀ ਅਗਰ ਮੈਂ ਕਪੂਰਥਲੇ ਦੀ ਗੱਲ ਕਰਾਂ ਤੇ ਕਪੂਰਥਲੇ ਦੀ ਇੱਕ ਮਾਲ ਰੋਡ ਬਣੀ ਹੋਈ ਆ, ਬੰਦਾ ਸ਼ਾਮ ਨੂੰ ਮਾਲ ਰੋਡ ਤੇ ਗੇੜੀ ਲਈ ਚਲਾ ਗਿਆ। ਸੇਮ ਉੱਥੇ ਉਹ ਕੁਈਨ ਸਟਰੀਟ ਹੈਗੀ ਜਿੱਥੇ ਇੱਕ ਸਟਰੀਟ ਬਣੀ ਆ, ਬੰਦੇ ਉੱਥੇ ਜਾਂਦੇ ਆ, ਉਹ ਕਹਿੰਦੇ ਜੀ ਚਲੋ ਸ਼ਾਮੀ ਯਾਰਾਂ ਦੋਸਤਾਂ ਨਾਲ ਘੁੰਮਣ ਚਲ ਜੀ। ਬੇਸਿਕਲੀ ਤੇ ਉਹ ਬਣੀ ਹੈ ਕਿ ਜਦੋਂ ਬੰਦਾ ਕਿਤੇ ਰਿਫਰੈਸ਼ਿੰਗ ਮੂਡ ਚਾਹੁੰਦਾ ਕਿਤੇ ਇੱਕ ਰਾਊਂਡ ਲਗਾ ਜਾਂਦਾ, ਬਟ ਉੱਥੇ ਅੱਜ ਦੀ ਡੇਟ ਦੇ ਵਿੱਚ ਆਪਣੇ ਪੰਜਾਬੀਆਂ ਨੇ ਜੋ ਸਿਸਟਮ ਬਣਾ ਦਿੱਤਾ ਹੋਇਆ, ਉਹ ਸਿਸਟਮ ਕੀ ਬਣਿਆ ਹੋਇਆ ਵਾ,
कि जिहड़ा वेला वा जाके क्वीन स्ट्रीट ते बैठो, जिहड़ा वेला जाके क्वीन स्ट्रीट दे उत्ते घूमियो, उह सारा दिन ही इन्ना कराशिया बच्चियां दा, इन्ना कि इकट्ठे आ ना बहुत हिसाब ला रहा हूं। मिरेकल फ्यूचर कोई नहीं, तुसी देख रहे हो जो फ्यूचर है बच्चे दा, उहदा पास होना, उहदा फ्यूचर मैं दस रहा हूं, बच्चे दा फ्यूचर है कि उह जे दो साल दे कोर्स ते गया लैवल 5-6 दे विच, फर्स्ट ऑफ ऑल ते लैवल 5 क्लियर होएगा ते उह 6 दे विच जाएगा, नहीं ते लैवल 5 दे विच ही अड़िया रहेगा। अदरवाइज जिहड़ा उहदा फ्यूचर हैगा आ, उह द्वारा भविख उहदा इंडिया दे विच ही आ। जे उह अपने आप नूं इंप्रूव नहीं करेगा, जे अपने आप नूं निखार के बाहर नहीं लियाएगा, जे उह इंग्लिश नहीं बोल पाया आने वाले एक साल दे विच, डेढ़ साल दे विच या दो साल दे विच, जद तक उहदी एजुकेशन। पर इहदे विच इक होर वी कारण समझदे हो कि जिवें तुसीं गल कीती है कि झुंड दे विच रहना पंजाबी, कोई कोई घरां दे विच रहना, एम्पलायर भी उही लभ लेणे पंजाबी, खाणा पीणा कल्चर भी उही है, इंग्लिश कित्थों आएगी, कित्थों डिवेलप होवांगे असीं, सो इस चीज़ दी भी मार पएगी। जिहड़ी हिचकिचाहट आ उहचों निकलना नहीं चाहुंदे, उह कहिंदे लो साडे कोल वीज़ा हैगा अज दो साल दा, असीं दो साल ते इत्थे ही आ ना, गांह दा फिर देखांगे। अज उन्हां नूं जो फ्यूचर दो साल बाद होना है, जो वह अज प्रेजेंट सिचुएशन दे विच वो देख नहीं रहे, एक्चुअली माड़े दिन नहीं देख रहे, जो प्रेजेंट आ वही फ्यूचर आ। बेसिकली आपां गल करिए, जो आपां अज जी रहे हैं, जिहड़ी मेहनत आपां अज लगा रहे हैं, जिहदा रिजल्ट आपां चाहुंदे हां, फ्यूचर है ही उह, उस तों इलावा फ्यूचर है ही नहीं। अज आपां वेले हां ते कल नूं आपां नूं वापस आना पएगा, अज अपने कोल काम आ, अपने कोल नॉलेज आ, अपने कोल इंग्लिश आ उस कंट्री दे विच रहण वास्ते, फिर आपां नूं फ्यूचर जिहड़ा ब्राइट उधर दे अकॉर्डिंगली आ, अदरवाइज अपना फ्यूचर फेर ब्राइट आ इंडिया वास्ते। जी अच्छा, जिहड़ी फंड्स दी सिचुएशन टाइट कीती इहदे पिछे वी मेरे कोल इही कारण है कि बच्चे देखो किसी ने फंड दिखा के अंदर पहुंच जांदे सी, रूल्स अज दी डेट दे विच न्यूजीलैंड गवर्नमेंट टाइट कर रही आ, उहदा रीजन अज दी डेट दे विच अपने पंजाबी ही ने। रीजन मैं तुहानू अपने जिहड़ा रीसेंटली मेरा टूर सी उहदा एक वाक्य सुनाना, दोनों टूर्स दे विच मेरे एक बड़े प्रैक्टिकल चीजां जिहड़ियां मैं सामने देखियां बच्चे दियां। स्पाउस केस दे विच इत्थों बहुत सारे एजेंट्स ने आपां कहीए कि बच्चे जिहड़े हैगे, लड़का कोई लड़की कोई है, अरेंज मैरिजिज कराउंदे ने, ठीक है जी, उहनां नूं स्पाउस वीजा दे उत्ते बाहर भेजदे ने। उस सिस्टम दे विच दो टूर सीगे, जिन्ना बच्चा न्यूजीलैंड बैठा इस शो नूं देख रहा है या इंडिया उहनां दे पेरेंट्स आ, बेशक अपने बच्चियां तों क्लीयर करके देखियो। मार्च दी मेरे ख्याल गल हैगी आ, मार्च दे विच न्यूजीलैंड दे विच ऑकलैंड दे कोल इक टाउन हैगा पापा टोयटोए करके, मोस्टली पंजाबी उत्थे रहिंदे ने। उस पापा टोयटोए दे विच इक लड़की दा बॉयफ्रेंड सीगा कोई जी, ऑलरेडी उस स्पाउस वीजे ते सीगी, मैरिड सीगी, उसने अपने बॉयफ्रेंड दे नाल मिल के ते अपने हसबैंड दा कतल कीता। ਇਹ ਮਾਰਚ ਦੀ ਗੱਲ ਸੀ। ਅਗਰ ਆਪਾਂ ਗੱਲ ਕਰੀਏ ਪੰਜਾਬੀ ਆਪਣੇ, ਠੀਕ ਹੈ, ਅਗਰ ਆਪਾਂ ਹੁਣ ਦੀ ਗੱਲ ਕਰੀਏ ਰੀਸੈਂਟਲੀ ਅਗਸਤ ਜੁਲਾਈ ਦੀ, ਜੂਨ ਦੇ ਵਿੱਚ ਨਹੀਂ, ਜੁਲਾਈ ਦੇ ਵਿੱਚ ਹੀ, ਜੂਨ ਦੇ ਐਂਡ ਦੇ ਵਿੱਚ, ਜੁਲਾਈ ਸਟਾਰਟਿੰਗ ਦੇ ਵਿੱਚ ਕਾਲਜ ਹੈਗਾ ਏ ਡਬਲਿਊ ਆਈ ਜੀ, ਕਾਲਜ ਦਾ ਕੋਈ ਕਸੂਰ ਨਹੀਂ ਉਹਦੇ ਵਿੱਚ, ਉਸ ਕਾਲਜ ਦੇ ਕੈਂਪਸ ਦੇ ਵਿੱਚ ਸੇਮ ਐਜ਼ ਇਟ ਇਜ਼ ਕਿੱਸਾ ਸੀ, ਸਪਾਊਸ ਵੀਜ਼ੇ ਦੇ ਉੱਤੇ ਗਏ ਹੋਏ ਸੀ ਕਪਲ, ਲੜਕੀ ਦਾ ਇੱਕ ਬੁਆਏਫ੍ਰੈਂਡ ਸੀ, ਹਸਬੈਂਡ ਆਪਣੇ ਐਂਡ ਤੋਂ ਜੈਨੂਨ ਸੀ, ਉਹ ਕੰਪਰੋਮਾਈਜ਼ ਮੈਰਿਜ ਹੋਈ ਸੀ ਜਾਂ ਜੋ ਵੀ ਸਿਸਟਮ ਸੀਗਾ, ਲੜਕੀ ਉਹਦੇ ਨਾਲ ਨਹੀਂ ਰਹਿਣਾ ਪਸੰਦ ਕਰ ਰਹੀ ਸੀ, ਮੁੰਡੇ ਨੂੰ ਧੱਕਾ ਲੱਗਾ ਕਿ ਮੈਂ ਆਪਣੇ ਐਂਡ ਤੋਂ ਸੀਰੀਅਸ ਸੀਗਾ। ਉਸ ਮੁੰਡੇ ਨੇ ਕਾਲਜ ਦੇ ਵਿੱਚ ਜਾ ਕੇ ਆਪਣੀ ਵਾਈਫ ਦੇ ਗਰਦਨ ਦੇ ਉੱਤੇ ਚਾਕੂ ਮਾਰ ਕੇ ਉਸ ਪ੍ਰਿੰਸਿਸ ਦੇ ਵਿੱਚ ਉਸ ਲੜਕੀ ਨੂੰ ਮਾਰ ਦਿੱਤਾ। ਓ ਸ਼ਿਟ, ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀ ਪੰਜਾਬੀ ਦੀਆਂ ਜਿਹੜੀਆਂ ਘਟਨਾਵਾਂ ਜਦੋਂ ਉੱਥੇ ਹੋ ਗਈਆਂ, ਸ਼ਰਮਸਾਰ ਆਪਾਂ ਲੋਕ ਹੁੰਦੇ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਆਪਣੇ ਭੇਜੇ ਹੋਏ ਬੱਚੇ ਆਪਣਾ ਇਧਰਲਾ ਕਲਚਰ ਉੱਥੇ ਜਾ ਕੇ ਉਹਨੂੰ ਚੰਗਾ ਤੇ ਕੀ ਦੱਸਣਾ ਆ, ਆਹ ਸਾਰੀਆਂ ਚੀਜ਼ਾਂ ਉੱਥੇ ਹੋਣ ਲੱਗ ਪਈਆਂ। ਜਦੋਂ ਇਹ ਸਾਰੀਆਂ ਚੀਜ਼ਾਂ ਹੋਣਗੀਆਂ, ਨੈਚੁਰਲ ਆ ਜਿਹੜੇ ਰੂਲਸ ਹੈਗੇ ਨੇ ਉਹ ਟਾਈਟ ਹੋਣੇ ਹੋਣੇ ਨੇ। ਜ਼ਰੂਰੀ ਨਹੀਂ ਇਹੋ ਜਿਹੀ ਗੱਲ ਆ, ਪਿੱਛੇ ਇੱਕ ਐਕਸੀਡੈਂਟ ਹੋਇਆ ਆਪਣੇ ਇੱਕ ਸਰਦਾਰ ਭਾਈ ਜੀ ਨੇ ਜੀ, ਬੱਚੇ ਦਾ ਐਕਸੀਡੈਂਟ ਹੋਇਆ, ਬੱਚੇ ਦੇ ਬਹੁਤ ਜ਼ਿਆਦਾ ਬਿਲਕੁਲ ਸੋਸ਼ਲ ਮੀਡੀਆ ਤੇ ਕਾਫੀ ਫੈਲੀ, ਸੋਸ਼ਲ ਮੀਡੀਆ ਦੇ ਵਿੱਚ ਆਲ ਅਰਾਊਂਡ ਵਰਲਡ ਬਹੁਤ ਜ਼ਿਆਦਾ ਉਹਨੂੰ ਦਿਖਾਇਆ ਗਿਆ ਕਿ ਉਹਨਾਂ ਨੇ ਆਪਣੀ ਪਗੜੀ ਉਤਾਰ ਕੇ ਉਸ ਬੱਚੇ ਦਾ ਬਲੱਡ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਉੱਥੋਂ ਵੀ ਬਹੁਤ ਜ਼ਿਆਦਾ ਸਨਮਾਨ ਮਿਲਿਆ, ਸਾਰਾ ਕੁਝ। ਜ਼ਰੂਰੀ ਨਹੀਂ ਕਿ ਆਪਣੇ ਬੰਦੇ ਗਲਤ ਹੀ ਕਰ ਰਹੇ ਨੇ, ਬਟ 90% ਬੰਦੇ ਜੈਨੂਨ ਨੇ, 10% ਬੰਦੇ ਜਿਹੜੇ ਕੁਛ ਗਲਤ ਕਰਦੇ ਨੇ ਉਹਨਾਂ ਦੇ ਕਰਕੇ 90% ਹੈਗੇ ਆ, ਉਹ 100 ਦੇ 100% ਨੂੰ ਭੁਗਤਣਾ ਪੈ ਜਾਂਦਾ ਕਿੰਨਾ ਜਾ। ਇਹਦੇ ਪਿੱਛੇ ਮੈਂ ਕਹਿੰਦਾ ਜੀ, ਇਹ ਵੀ ਕਾਰਨ ਹੈਗਾ, ਅਸੀਂ ਹਿੰਸਕ ਤਾਂ ਹੋ ਰਹੇ ਹੈਗੇ ਹਾਂ ਕਿਉਂਕਿ ਅਸੀਂ ਵੱਡੇ ਪੱਧਰ ਦੇ ਉੱਪਰ ਉਸ ਮੁਕਾਮ ਤੇ ਨਹੀਂ ਪਹੁੰਚ ਪਾ ਰਹੇ ਜੋ ਸੁਪਨਾ ਲੈ ਕੇ ਜਾਂਦੇ ਹਾਂ। ਪੰਜਾਬ ਦੇ ਵਿੱਚ ਇੰਨਾ ਕੰਮ ਹੈ, ਉੱਥੇ ਇੰਨੇ ਡਾਲਰਸ ਕਮਾ ਲਓਗੇ, ਤੁਸੀਂ ਇੰਨਾ ਵਧੀਆ ਖੂਬਸੂਰਤ ਦੇਸ਼ ਹੈ, ਸਾਰਾ ਕੁਝ ਹੈਗਾ, ਪਰ ਸਾਡੀ ਲੈਂਗੁਏਜ ਅਬਿਲਿਟੀ ਨਾ ਹੋਣ ਕਰਕੇ ਅਸੀਂ ਉੱਥੇ ਨਿਰਾਸ਼ ਹੁੰਦੇ ਹਾਂ। ਸੋ ਇਸੇ ਜਿਹੜੀ ਘੁੱਟਣ ਹੈਗੀ ਆ ਉਹਦੇ ਵਿੱਚ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਉੱਥੇ ਕਿਤੇ ਨਾ ਕਿਤੇ ਫਰਸਟ੍ਰੇਸ਼ਨ ਦਾ ਨਿਕਲ ਗਿਆ ਦਾ ਤਾਂ ਕਹੀਏ ਆਪਾਂ, ਉੱਥੇ ਵਾਰਦਾਤਾਂ ਹੀ ਹੋ ਰਹੀਆਂ ਨੇ ਆਪਣੇ ਐਂਡ ਤੋਂ। ਸੋ ਇਹ ਸਾਰਿਆਂ ਦਾ ਰੀਜ਼ਨ ਹੀ ਇਹ ਆ ਕਿ ਜਿਹੜੀ ਇੰਗਲਿਸ਼ ਨਹੀਂ ਹੈਗੀ, ਜੋ ਇੱਥੇ ਆਪਾਂ ਦੇਖਦੇ ਹਾਂ ਕਿ ਹਾਂ ਜਦੋਂ ਪੰਜਾਬੀ ਚ ਗੱਲ ਕਰੀਏ ਤੇ ਆ ਮੰਡੀਰ ਵੇਲੀ ਇੱਧਰ ਤੁਰੀ ਫਿਰੀ ਜਾਂਦੀ ਪਈ ਆ ਪੰਗਾ ਲੈਣ ਨੂੰ, ਵਿਹਲਾ ਮਨ ਆਪਾਂ ਕਹੀਏ ਸ਼ੈਤਾਨ ਦਾ ਘਰ ਆ।
ਸੋ ਸੇਮ ਚੀਜ਼ ਉੱਥੇ ਹੋਣ ਕਰਕੇ ਆ ਸਾਰੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਜੀ ਅੱਛਾ ਹੁਣ ਮਾਹੌਲ ਕੀ ਹੈਗਾ ਹੁਣ ਤੁਸੀਂ ਜਿਹੜੇ ਲੋਕ ਉੱਧਰ ਜਾਂਦੇ ਰਹਿੰਦੇ ਹੋ ਇੱਧਰ ਆ ਕੇ ਵੀ ਆਪਣੀਆਂ ਜਿਹੜੀ ਇਮੀਗ੍ਰੇਸ਼ਨ ਦੀ ਕੰਪਨੀਜ਼ ਰਨ ਕਰਦੇ ਹੋ ਆਇਲਸ ਨੂੰ ਵੀ ਚਲਾ ਰਹੇ ਹੋ ਹੁਣ ਕਿਸ ਤਰ੍ਹਾਂ ਬੱਚੇ ਨੂੰ ਤਿਆਰ ਕਰਨਾ ਚਾਹੀਦਾ ਨਿਊਜ਼ੀਲੈਂਡ ਲਈ ਦੇਖੋ ਅਗਰ ਆਪਾਂ ਨਿਊਜ਼ੀਲੈਂਡ ਦੀ ਗੱਲ ਕਰੀਏ ਤੇ ਅੱਜ ਵੀ ਬੱਚਾ ਉਹ ਹੀ ਨਿਊਜ਼ੀਲੈਂਡ ਵਾਸਤੇ ਅਪਲਾਈ ਕਰੇ ਜਿਹਦੇ ਕੋਲ ਇੰਗਲਿਸ਼ ਲੈਵਲ ਬਹੁਤ ਅੱਛਾ ਹੈ ਅਗਰ ਬੱਚੇ ਦੇ ਕੋਲ ਅੱਜ ਵੀ ਇੰਗਲਿਸ਼ ਨਹੀਂ ਹੈ ਕੋਈ ਏਜੰਟ ਤੁਹਾਨੂੰ ਅੱਜ ਦੀ ਡੇਟ ਦੇ ਵਿੱਚ ਕਹਿ ਰਿਹਾ ਕਿ ਵਿਦਆਊਟ ਆਇਲਸ ਨਿਊਜ਼ੀਲੈਂਡ ਪੋਸੀਬਲ ਹੈ ਤੇ ਉਹ ਸਰਕਾਰ ਬੰਦ ਕਰ ਚੁੱਕੀ ਜੀ ਆਲਰੇਡੀ ਅਕਤੂਬਰ ਦੀ ਡੇਟ ਦਿੱਤੀ ਹੋਈ ਸਰਕਾਰ ਨੇ ਆਪ ਤੁਸੀਂ ਸਮਝਦਾਰ ਹੋ ਜਿਹੜਾ ਏਜੰਟ ਵੀ ਤੁਹਾਨੂੰ ਕਹਿ ਰਿਹਾ ਆ ਕਿ ਹਾਂ ਵੀ ਹਾਲੇ ਤੱਕ ਅਕਤੂਬਰ ਤੱਕ ਤੁਸੀਂ ਫਾਈਲਾਂ ਪਾ ਸਕਦੇ ਹੋ ਉਹਨਾਂ ਨੇ ਇੱਕ ਅਵੇਅਰਨੈਸ ਤੁਹਾਨੂੰ ਆਲਰੇਡੀ ਦੇਤੀ ਆ ਇੱਕ ਲਾਸਟ ਡੇਟ ਹੈ ਉਹ ਫਾਈਲ ਸਬਮਿਸ਼ਨ ਦੀ ਤੇ ਇੱਥੋਂ ਤੁਸੀਂ ਖੁਦ ਸਮਝੋ ਕਿ ਅੱਜ ਵੀ ਤੁਸੀਂ ਵਿਦਆਊਟ ਆਇਲਸ ਪਾਓਗੇ ਕੀ ਐਮਬੈਸੀ ਵੀਜ਼ਾ ਦੇ अक्तूबर तो बाद नहीं लेना वीजा तो पहला वाले भी किवें मिल सकता है देख रहे लोग कोशिश कर देने एजेंट की कह रहे हैं बच्चे ट्राई करो वीजा आ जाएगा ट्राई करो वीजा आ जाएगा ਬੱਚਾ ਉਸ ਚੀਜ਼ ਨੂੰ ਨਹੀਂ ਸਮਝ ਰਿਹਾ ਪੇਰੈਂਟਸ ਉਸ ਚੀਜ਼ ਨੂੰ ਨਹੀਂ ਸਮਝ ਰਹੇ ਸਾਰੇ ਦੇ ਸਾਰੇ ਪੇਰੈਂਟਸ ਨੂੰ ਬੇਨਤੀ ਹੈ ਕਿ ਅੱਜ ਤੁਸੀਂ ਆਪਣੇ ਬੱਚੇ ਨੂੰ ਜੇ ਨਿਊਜ਼ੀਲੈਂਡ ਭੇਜਣਾ ਚਾਹੁੰਦੇ ਹੋ ਉਹਦਾ ਪਾਸਪੋਰਟ ਖਰਾਬ ਨਹੀਂ ਕਰਾਉਣਾ ਚਾਹੁੰਦੇ ਹੋ ਤੇ ਇੱਕੋ ਹੀ ਚੀਜ਼ ਹੈਗੀ ਹੈ ਕਿ ਆਪਣੇ ਬੱਚੇ ਨੂੰ ਆਇਲਸ ਕਰਾਓ ਅੱਜ ਕਰੀ ਫਿਰ ਮੈਂ ਇਹੀ ਗੱਲ ਕਹਾਂਗਾ ਜੇ ਤੁਹਾਡਾ ਬੱਚਾ ਇੰਗਲਿਸ਼ ਨਹੀਂ ਪੜ੍ਹ ਪਾ ਰਿਹਾ ਤੁਸੀਂ ਇੱਕ ਚੀਜ਼ ਦੇਖੋ ਇੱਥੇ ਆਇਲਸ ਕਰ ਰਿਹਾ ਉਹ ਤੁਹਾਨੂੰ ਕਹਿ ਰਿਹਾ ਕਿ ਮੈਂ ਆਇਲਸ ਨਹੀਂ ਕਰ ਸਕਦਾ ਜੋ ਇੱਥੇ ਆਇਲਸ ਨਹੀਂ ਕਰ ਸਕਦਾ ਤੇ ਉਹ ਤੁਹਾਡਾ ਪੈਸਾ ਹੀ ਖਰਾਬ ਕਰੇਗਾ ਤੁਹਾਡੀ ਮਿਹਨਤ ਦੀ ਕਮਾਈ ਜਿਹੜੀ ਉਹ ਰੁਲ ਜਾਏਗੀ ਉਹ ਕਿਸੇ ਵੀ ਅਰਸ਼ੇ ਨਹੀਂ ਲੱਗੇਗੀ ਦ ਰੀਜ਼ਨ ਇਜ਼ ਦੈਟ ਜੇ ਬੱਚਾ ਇੱਥੇ ਤੁਹਾਡੀ ਅੱਖਾਂ ਦੇ ਸਾਹਮਣੇ ਹੁੰਦੇ ਸੁਣਦੇ ਨਹੀਂ ਪੜ੍ਹ ਰਿਹਾ ਇਸ ਬੱਚੇ ਨੂੰ ਤੁਸੀਂ ਆਪਣੇ ਅੱਖਾਂ ਤੋਂ ਪਰੇ ਕਰ ਰਹੇ ਆ ਜਿਹਦੇ ਵਿੱਚ ਉਹਨੂੰ ਕੋਈ ਬਾਉਂਡੇਸ਼ਨ ਨਹੀਂ ਹੈ ਕੋਈ ਕਿਸੇ ਵੀ ਚੀਜ਼ ਦੀ ਲਿਮਿਟੇਸ਼ਨ ਦੇ ਅੰਦਰ ਨਹੀਂ ਰੱਖਿਆ ਜਾਂਦਾ ਕੋਈ ਰੋਕ ਟੋਕ ਨਹੀਂ ਹੈਗੀ ਉਸ ਮਾਹੌਲ ਦੇ ਵਿੱਚ ਜਾ ਕੇ ਬੱਚਾ ਕਿੱਦਾਂ ਪੜ੍ਹ ਪਾਏਗਾ ਕਿੱਦਾਂ ਉਹ ਇੰਗਲਿਸ਼ ਬੋਲ ਪਾਏਗਾ ਲਓ ਜੀ ਦੋ ਚੀਜ਼ਾਂ ਨੇ ਇੱਕ ਤਾਂ ਹੁੰਦਾ ਹੈ ਕਿ ਵੀਜ਼ਾ ਰਿਕੁਆਇਰਮੈਂਟ ਲਈ ਜਿਹੜੇ ਬੈਂਡ ਨੇ ਉਹ ਪ੍ਰਾਪਤ ਕਰ ਲੈਣੇ ਪੰਜ ਲੈ ਲਏ ਜਾਂ ਸਾਢੇ ਪੰਜ ਲੈ ਲਏ ਇੱਕ ਹੁੰਦਾ ਕਾਮਯਾਬ ਹੋਣ ਲਈ ਪੜ੍ਹਾਈ ਕਰਨ ਲਈ ਪੀਆਰ ਲੈਣ ਲਈ ਚੰਗੀ ਜੋਬਸ ਲੈਣ ਲਈ ਇੰਗਲਿਸ਼ ਸੋ ਜਿਹੜੇ ਪੰਜ ਜਾਂ ਸਾਢੇ ਪੰਜ ਬੈਂਡ ਨਾਲ ਵੀਜ਼ਾ ਪ੍ਰਾਪਤ ਕਰਕੇ ਬੱਚਾ ਚਲੇ ਜਾਂਦਾ ਹੈ ਇਹ ਸਫੀਸ਼ੀਐਂਟ ਹੈ ਕਾਮਯਾਬ ਹੋਣ ਲਈ ਨਿਊਜ਼ੀਲੈਂਡ ਦੇ ਵਿੱਚ ਦੇਖੋ ਨਿਊਜ਼ੀਲੈਂਡ ਦੇ ਵਿੱਚ ਕਾਮਯਾਬ ਹੋਣ ਲਈ ਅਗਰ ਆਪਾਂ ਗੱਲ ਕਰੀਏ ਦੇਖੋ ਸਾਢੇ ਪੰਜ ਬੈਂਡ ਜਿਹੜੇ ਆਇਲਸ ਦੇ ਨੇ ਇੱਕ ਨਾਰਮਲ ਪਲੱਸ 2 ਦੇ ਬੱਚੇ ਦਾ ਲੈਵਲ ਜਿਹੜਾ ਇੰਗਲਿਸ਼ ਆ ਉਹਦੇ ਅਕੋਰਡਿੰਗਲੀ ਉਹਨਾਂ ਨੇ ਰੱਖਿਆ ਕਿ ਬੱਚੇ ਨੂੰ ਇਸ ਲੈਵਲ ਦੇ ਅਕੋਰਡਿੰਗਲੀ ਇੰਗਲਿਸ਼ ਆਣੀ ਚਾਹੀਦੀ ਆ ਬੱਚੇ ਨੂੰ ਆਪਣੀ ਜਿਹੜੀ ਇੰਗਲਿਸ਼ ਆ ਅਗਰ ਸਾਢੇ ਪੰਜ ਬੈਂਡ ਉਹਦੇ ਅੱਜ ਇੱਥੇ ਹੈਗੇ ਆ ਨਾ ਤੇ ਉਹ ਇੰਗਲਿਸ਼ ਬੋਲ ਪਾ ਰਿਹਾ ਮੇਰੇ ਅਕੋਰਡਿੰਗਲੀ ਉਹ ਥੋੜੇ ਚੰਗੇ ਤਰੀਕੇ ਦੇ ਨਾਲ ਇੰਗਲਿਸ਼ ਬੋਲ ਪਾ ਰਿਹਾ ਜਾਂ ਸਮਝ ਪਾ ਰਿਹਾ ਹਾਂ ਜਦੋਂ ਉੱਥੇ ਜਾ ਕੇ ਆਪਣੇ ਉਸ ਐਟਮੋਸਫੇਅਰ ਨੂੰ ਅਡਾਪਟ ਕਰਦਾ ਹੈ ਉਹ ਸਟੈਪ ਬਾਈ ਸਟੈਪ ਅੱਗੇ ਵੱਧਦਾ ਹੈ ਉਹ ਆਪਣੀ ਉਸ ਇੰਗਲਿਸ਼ ਨੂੰ ਇੰਪਰੂਵ ਕਰਦਾ ਹੈ ਅਗਰ ਉਸ ਬੱਚੇ ਦੇ ਅੰਦਰ ਉਹ ਚੀਜ਼ ਹੈਗੀ ਆ ਆਲਰੇਡੀ ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ ਹਾਂ ਕਿ ਕਿਸੇ ਥੋੜੇ ਟਾਈਮ ਦੇ ਪਹਿਲਾਂ ਇੱਕ ਬੱਚਾ ਸੀਗਾ ਐਨਐਮਆਈਟੀ ਦੇ ਵਿੱਚ ਕੋਰਸ ਹੁੰਦਾ ਸੀ ਵਿਟੀਕਲਚਰ ਐਂਡ ਵਾਈਨ ਕਰਨਾ ਜੀ ਜੀ ਬਿਲਕੁਲ ਉਸ ਕੋਰਸ ਦੇ ਵਿੱਚ ਬੱਚੇ ਨੂੰ ਭੇਜਿਆ ਜਾ ਰਿਹਾ ਵਾ ਬੱਚਾ ਇੱਥੋਂ ਬੜੇ ਵਧੀਆ ਤਰੀਕੇ ਦੇ ਨਾਲ ਉੱਥੇ ਜਾ ਰਿਹਾ ਕਿ ਕੋਰਸ ਅੱਛਾ ਲੈ ਲਿਆ ਅੱਜ ਦੀ ਇਸ ਇੰਟਰਵਿਊ ਤੋਂ ਥੋੜੀ ਦੇਰ ਪਹਿਲਾਂ ਅੱਧਾ ਪੌਣਾ ਘੰਟਾ ਇੰਟਰਵਿਊ ਸਟਾਰਟ ਹੋਣ ਤੋਂ ਪਹਿਲਾਂ ਉਹਦੇ ਪੇਰੈਂਟਸ ਦਾ ਕਾਲ ਆਇਆ ਜੀ ਸਾਡਾ ਬੱਚਾ ਜਿਹੜਾ ਸੀਗਾ ਉਹ ਇਸ ਕੋਰਸ ਦੇ ਵਿੱਚ ਗਿਆ ਸੀ ਜੀ ਤੇ ਉਹ ਦੋ ਸਬਜੈਕਟ ਦੇ ਵਿੱਚ ਫੇਲ ਹੋ ਗਿਆ ਉਹ ਕਿੱਦਾਂ ਹੋ ਗਿਆ ਜੀ ਦੇਖੋ ਬੱਚਾ ਤੁਹਾਡਾ ਕੋਰਸ ਉਹਨੂੰ ਬਹੁਤ ਵਧੀਆ ਦਿੱਤਾ ਕਾਲਜ ਗਵਰਨਮੈਂਟ ਫਿਰ ਕਸੂਰ ਕਿਦਾ ਫਿਰ ਕਸੂਰ ਕਿਦਾ ਆ ਉਹ ਕਹਿੰਦੇ ਜੀ ਬੱਚਾ ਕਿੱਦਾਂ ਫੇਲ ਹੋ ਗਿਆ ਦੱਸ ਦਿਓ ਹੁਣ ਬੱਚਾ ਪੜ੍ਹੇਗਾ ਨਹੀਂ ਤੇ ਉਹ ਇਹੀ ਹੋਏਗਾ ਉਹ ਕਹਿੰਦੇ ਜੀ ਬੱਚੇ ਨੇ ਕਿਹਾ ਜੀ ਕਾਲਜ ਨੇ 80 ਤੋਂ 90% ਬੱਚਿਆਂ ਨੂੰ ਫੇਲ ਕਰਤਾ ਬੱਚੇ ਤਿੰਨ ਤਿੰਨ ਪੇਪਰਾਂ 'ਚ ਫੇਲ ਨੇ ਆਸਟ੍ਰੇਲੀਆ 'ਚ ਵੀ ਸ਼ਿਕਾਇਤ ਆਈ ਸੀ ਮੈਂ ਮੁੱਦਾ ਵੀ ਉਠਾਇਆ ਸੀ ਕਿ ਏਜੰਟਸ ਕੋਲ ਉਹਨਾਂ ਵੱਲੋਂ ਵੀ ਇਹੀ ਜਵਾਬ ਸੀ ਕਿ ਕੋਈ ਕਾਲਜ ਧੱਕਾ ਨਹੀਂ ਕਰਦਾ ਹਾਂ ਖਾਸ ਕਰਕੇ ਸਰਕਾਰੀ ਕਦੇ ਵੀ ਨਹੀਂ ਕਰਦਾ ਦੇਖੋ ਉਹ ਕਹਿੰਦੇ ਜੀ ਉਹ ਬੱਚਾ ਸਾਡਾ ਕਹਿ ਰਿਹਾ ਕਿ ਤਿੰਨ ਤਿੰਨ ਕਲਾਸ ਦੇ ਵਿੱਚ ਤਿੰਨ ਤਿੰਨ ਐਗਜ਼ਾਮਸ ਦੇ ਵਿੱਚ ਬੱਚੇ ਫੇਲ ਨੇ ਤੇ 10-12 ਬੱਚੇ ਸਾਡੀ ਕਲਾਸ 'ਚ ਪਾਸ ਹੋਏ ਨੇ ਬਾਕੀ ਸਾਰੇ ਫੇਲ ਨੇ ਹੁਣ ਪੇਰੈਂਟਸ ਇੱਥੇ ਬੈਠੇ ਨੇ ਬੱਚਾ ਉੱਥੇ ਬਾਹਰ ਆ ਬੱਚਾ ਤੇ ਤੁਹਾਨੂੰ ਕਹੇਗਾ ਕਿ ਸਾਰੀ ਕਲਾਸ ਫੇਲ ਆ ਤੁਹਾਨੂੰ ਤੁਸੀਂ ਆਪਣੇ ਬੱਚੇ ਤੇ ਯਕੀਨ ਕਰੋਗੇ ਬੱਚਾ ਕਹੇਗਾ ਸਾਰੀ ਕਲਾਸ ਪਾਸ ਆ ਤੁਸੀਂ ਉੱਤੇ ਯਕੀਨ ਕਰੋਗੇ ਉਹ ਇਹ ਥੋੜੀ ਕਹੇਗਾ ਕਿ ਮੈਂ ਨਹੀਂ ਪੜਿਆ ਮੈਂ ਐਜੂਕੇਸ਼ਨ ਦੇ ਉੱਤੇ ਧਿਆਨ ਨਹੀਂ ਦਿੱਤਾ ਜੋ ਕਾਲਜ ਪੜਾ ਰਿਹਾ ਸੀ ਮੈਂ ਕਲਾਸਿਸ ਨਹੀਂ ਅਟੈਂਡ ਕੀਤੀਆਂ ਜੀ ਸੋ ਜਦੋਂ ਬੱਚਾ ਵੀ ਨਹੀਂ ਪੜਦਾ ਪਿਆ ਉਦੋਂ ਵੀ ਕਸੂਰ ਕਿਹਦਾ ਜੀ ਤੁਸੀਂ ਭੇਜਿਆ ਸੀ ਬੱਚਾ ਕਿਉਂ ਨਹੀਂ ਪਾਸ ਹੋਇਆ ਏਜੰਟਸ ਹਾਂ ਏਜੰਟਸ ਨੂੰ ਪੁੱਛ ਲਿਆ ਜਾਂਦਾ ਕਿ ਚੰਗਾ ਕਾਲਜ ਮਿਲ ਗਿਆ ਚੰਗਾ ਕੋਰਸ ਹੋ ਥੈਂਕ ਯੂ ਨਹੀਂ ਕਰਨਾ ਉਹ ਏਜੰਟਸ ਵਾਲ ਹੋ ਜਾਂਦਾ ਉਹ ਵੀ ਸਾਡੇ ਐਂਡ ਦੇ ਉੱਤੇ ਆਂਦਾ ਕਿ ਤੁਸੀਂ ਕਾਲਜ ਉਹਨੂੰ ਲੈਤਾ ਉੱਥੇ ਪੜ੍ਹਾਈ ਬੜੀ ਔਖੀ ਹੈ ਦੇਖੋ ਕੋਈ ਵੀ ਚੀਜ਼ ਕਰਨੀ ਆ ਇੱਥੇ ਆਪਾਂ ਇੰਡੀਆ ਦੀ ਗੱਲ ਕਰ ਲਈਏ ਕਿਸੇ ਨੇ ਡਾਕਟਰ ਬੰਨਾ ਤੇ ਪੜ੍ਹਾਈ ਔਖੀ ਹੈ ਇੰਜੀਨੀਅਰ ਬੰਨਾ ਪੜ੍ਹਾਈ ਔਖੀ ਹੈ ਚਾਰਟਰਡ ਅਕਾਊਂਟੈਂਟ ਬੰਨਾ ਪੜ੍ਹਾਈ ਔਖੀ ਹੈ ਮੇਰੇ ਕੋ
ਜਿਹੜਾ ਜਿਹੜੇ ਮੁਕਾਮ ਹਾਸਲ ਕਰਨਾ ਹੈ ਉਹਨੂੰ ਸਰ ਕਰਨ ਵਾਸਤੇ ਤੁਹਾਡੇ ਵਿੱਚ ਕਾਬਲੀਅਤ ਤਾਂ ਹੋਣੀ ਚਾਹੀਦੀ ਹੈ। ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਇੰਗਲਿਸ਼ ਸਾਰਾ ਦਾਰੋਮਦਾਰ ਇੰਗਲਿਸ਼ ਦੇ ਉੱਪਰ ਹੈਗਾ, ਸੋ ਬੱਚਿਆਂ ਨੂੰ ਜੇ ਤੁਸੀਂ ਖਾਸ ਤੌਰ 'ਤੇ ਨਿਊਜ਼ੀਲੈਂਡ ਭੇਜਣਾ ਹੈਗਾ ਤਾਂ ਇੰਗਲਿਸ਼ ਦੇ ਵਿੱਚ ਇੰਨਾ ਕੁ ਟ੍ਰੇਨਡ ਕਰਕੇ ਭੇਜੋ ਤਾਂ ਕਿ ਉਹ ਕਾਮਯਾਬ ਹੋ ਸਕੇ। ਨਹੀਂ ਤਾਂ ਇਸ ਤਰ੍ਹਾਂ ਦੀਆਂ ਫੇਲਰ ਸਟੋਰੀਆਂ ਜਿਹੜੀਆਂ ਨੇ ਉਹ ਹਲੇ ਨਹੀਂ, ਉਹ 2016-17-18 'ਚ ਤਾਂ ਬਹੁਤ ਆਉਣੀਆਂ, ਜਦੋਂ ਬੱਚੇ ਜਿਹੜੇ ਵਿਦਆਊਟ ਆਇਲਸ ਗਏ ਸੀਗੇ, IPP ਦੇ ਥਰੂ ਚਲੇ ਗਏ ਸੀਗੇ, IPP ਕਾਲਜ ਦੇ ਵਿੱਚ ਚਲੇ ਗਏ ਸੀਗੇ, ਉਹਨਾਂ ਨੂੰ ਜਿਹੜਾ ਰਿਜ਼ਲਟਸ ਹੈਗਾ ਜਦੋਂ ਸਾਹਮਣੇ ਆਉਣੇ ਨੇ ਉਦੋਂ ਪਤਾ ਲੱਗੇਗਾ। ਕੁਛ ਜਿਹੜੇ ਵਿਦਿਆਰਥੀ ਨੇ ਇੱਕ ਲਾਲਚ ਦੇ ਵਿੱਚ, ਜਿਸ ਤਰ੍ਹਾਂ ਪਿੱਛੇ ਜੇ ਸ਼ੁਰੂ ਹੋਇਆ ਸੀਗਾ ਕਿ ਲੈਪਟਾਪ ਲੈ ਲਓ ਜਾਂ ਏਅਰ ਟਿਕਟ ਲੈ ਲਓ, ਨਿਊਜ਼ੀਲੈਂਡ ਪਹੁੰਚੋ, ਉਸ ਇੱਕ ਪਹੁੰਚ ਮੁਹਿੰਮ ਤੱਕ ਨਾ ਸੀਮਿਤ ਰਿਹਾ ਕਰੋ। ਉਸ ਤੋਂ ਅਗਲਾ ਜਿਹੜਾ ਜਿਵੇਂ ਇਹਨੂੰ ਗੱਲ ਕੀਤੀ ਹੈ, ਜਿਹੜਾ ਫਿਊਚਰ ਹੈਗਾ ਉਹਨਾਂ ਔਕੜ ਵੀ ਦੇਖ ਕੇ ਦੇਖੋ, ਸਟੂਡੈਂਟ ਵੀਜ਼ਾ ਇੱਕ ਤਾਰੇ ਬਾਹਰਲੀ ਜ਼ਿੰਦਗੀ ਦਾ ਨੀਂਹ ਪੱਥਰ ਹੈ ਕਿ ਆਪਾਂ ਉਹ ਨੀਂਹ ਪੱਥਰ ਰੱਖਿਆ ਵਾ, ਬਟ ਉਹਦੇ ਉੱਤੇ ਜਿਹੜੀ ਆਪਾਂ ਕੋਠੀ ਖੜੀ ਕਰਨੀ ਆ ਉਹਦੇ ਲਈ ਮਿਹਨਤ ਸਾਰੀ ਆਪ ਹੀ ਲੈਣੀ ਪੈਣੀ, ਆਪਾਂ ਨੂੰ ਇੱਕ ਇੱਕ ਇੱਟ ਆਪਣੇ ਹੱਥੀਂ ਰੱਖਣੀ ਪੈਣੀ ਆ ਉਹ ਇਮਾਰਤ ਬਣਾਉਣ ਵਾਸਤੇ। ਸੋ ਘਰਦਿਆਂ ਨੇ ਤੁਹਾਨੂੰ ਨੀਂਹ ਪੱਥਰ ਰਖਾ ਦਿੱਤਾ ਜੇ, ਉਹ ਬਿਲਡਿੰਗ ਜਿਹੜੀ ਬਣਾਉਣੀ ਆ ਆਪਣੀ ਜ਼ਿੰਦਗੀ ਦੀ, ਜ਼ਿੰਦਗੀ ਦਾ ਨੀਂਹ ਪੱਥਰ ਦਿੱਤਾ ਤੁਹਾਨੂੰ, ਉਹਦੀ ਬਿਲਡਿੰਗ ਜਿਹੜੀ ਬਣੀ ਉਹ ਤੁਸੀਂ ਡਿਵੈਲਪ ਕਰਨੀ ਆ, ਉਹ ਪੇਰੈਂਟਸ ਨੇ ਨਹੀਂ ਕਰਨੀ ਹੁਣ ਅੱਗੇ, ਅਗਲੀ ਮਿਹਨਤ ਸਾਰੀ ਦੀ ਸਾਰੀ ਤੁਹਾਡੀ ਆ, ਇਹ ਹੁਣ ਪੇਰੈਂਟਸ ਦੀ ਨਹੀਂ ਹੈਗੀ। ਪੇਰੈਂਟਸ ਹੋਰ ਕੀ ਕਰ ਸਕਦੇ ਇੱਕ ਬੱਚੇ ਵਾਸਤੇ, ਅੱਜ ਤੱਕ ਉਹਨਾਂ ਨੇ ਤੁਹਾਨੂੰ ਪੜਾਇਆ ਲਿਖਾਇਆ ਵੱਡੇ ਕੀਤਾ ਆ, ਇਹਨੇ ਕਾਬਲ ਬਣਾਇਆ, ਅੱਜ ਆਪਣੀ ਸਾਰੀ ਉਮਰ ਦੀ ਜਮਾ ਪੂੰਜੀ ਜਿਹੜੀ ਆ ਉਹ ਤੁਹਾਡੇ ਉੱਤੇ ਇਨਵੈਸਟ ਕਰ ਰਹੇ ਨੇ, ਉਹ ਪੂੰਜੀ ਇਨਵੈਸਟ ਕਰਕੇ ਉਸ ਤੋਂ ਬਾਅਦ ਤੁਹਾਨੂੰ ਬਾਹਰ ਭੇਜ ਰਹੇ ਨੇ। ਤੁਸੀਂ ਉੱਥੇ ਜਾ ਕੇ ਕੰਮ ਨਾ ਕਰੋ, ਮਿਹਨਤ ਨਾ ਲਗਾਓ, ਪੜ੍ਹੋ ਨਾ, ਸਾਰੀਆਂ ਚੀਜ਼ਾਂ ਅਗਰ ਆਪਾਂ ਕੰਬਾਈਨ ਕਰੀਏ ਉਸ ਤੋਂ ਬਾਅਦ ਆ ਕੇ ਪੇਰੈਂਟਸ ਨੂੰ ਤੁਸੀਂ ਕੀ ਦੱਸ ਰਹੇ ਹੋ, ਕਿਉਂਕਿ ਪੇਰੈਂਟਸ ਬਾਹਰ ਨਹੀਂ ਗਏ, ਏਜੰਟ ਨੇ ਕਾਲਜ ਗਲਤ ਚੂਜ਼ ਕਰਤਾ ਸੀ। ਜਿੱਦਾਂ ਤੁਸੀਂ ਇੱਥੋਂ ਇੰਡੀਆ ਦੇ ਵਿੱਚੋਂ ਬਾਹਰ ਜਾਣਾ ਸੀ, ਮੈਂ ਹਰ ਇੱਕ ਏਜੰਟ ਦੀ ਗੱਲ ਕਰ ਰਿਹਾ ਵਾਂ, ਹਰ ਇੱਕ ਬੱਚਾ ਏਜੰਟ ਕੋ ਜਾਏਗਾ, ਮੇਰੇ ਕੋਲ ਬਹੁਤ ਸਾਰੇ ਬੱਚੇ ਆਉਂਦੇ, ਅਸੀਂ ਸਿਰਫ ਟੂ ਸਿਰਫ ਗੌਰਮੈਂਟ ਕਾਲਜਿਸ ਨੂੰ ਪ੍ਰਮੋਟ ਕਰਦੇ ਹਾਂ ਜਾਂ ਡੀਲ ਕਰਦੇ ਹਾਂ। ਸਾਡੇ ਕੋਲ ਬੱਚਾ ਆਉਂਦਾ ਨਹੀਂ ਜੀ, ਸਾਡੇ ਬੱਚੇ ਨੂੰ ਤੇ ਉਹ ਕਾਲਜ ਦਿਓ ਜਿੱਥੇ 2 ਕੁ ਦਿਨ ਪੜ੍ਹਾਈ ਹੋਵੇ ਤੇ ਬਾਕੀ ਦਿਨ ਬੱਚਾ ਕੰਮ ਕਰ ਸਕੇ। ਉਹ ਕੁਐਸਚਨ ਪੇਰੈਂਟਸ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੇ ਬੱਚੇ ਨੂੰ ਪੜ੍ਹਾਈ ਵਾਸਤੇ ਬਾਹਰ ਭੇਜ ਰਹੇ ਹੋ ਜਾਂ ਉਹਦੇ ਕੋਲ ਕਮਾਈ ਵਾਸਤੇ ਭੇਜ ਰਹੇ ਹੋ ਕਿ ਹਾਂ ਉਹ ਸਾਲ ਦਾ ਵੀਜ਼ਾ ਹੈਗਾ ਜਾਂ 8 ਲੱਖ ਰੁਪਏ ਤੇਰੀ ਫੀਸ ਸੀਗੀ ਐਗਜ਼ਾਮਪਲ, ਇਹ ਤੋਂ ਵੱਧ ਕੁਝ ਕਮਾ ਲਿਆ, ਇੱਥੇ ਬੈਂਕ ਦੇ ਵਿੱਚ ਵਿਆਜ ਇੰਨਾ ਮਿਲਦਾ ਸੀ, ਉਹ ਤੋਂ ਵੱਧ ਹੀ ਕੁਝ ਮੁੰਡਾ ਲੈ ਕੇ ਆਇਆ, ਸਾਲ ਇੱਕ ਤੁਸੀਂ ਆਪਣੇ ਢਿੱਡੋਂ ਜੰਮੀ ਹੋਈ ਚੀਜ਼ ਨੂੰ ਤੁਸੀਂ ਬਾਹਰ ਭੇਜ ਰਹੇ ਹੋ। ਸੋ ਉਹਦੇ ਭਵਿੱਖ ਵਾਸਤੇ ਉਹਨੂੰ ਇਹ ਚੀਜ਼ ਸਮਝਾਓ ਕਿ ਹਾਂ ਤੂੰ ਕੰਮ ਨਹੀਂ ਉਹ ਕਰਨਾ, ਫਸਟ ਪ੍ਰੈਫਰੈਂਸ ਜਿਹੜੀ ਤੇਰੀ ਹੈਗੀ ਜਦ ਤੱਕ ਤੇਰੀ ਪੜ੍ਹਾਈ ਦਾ ਟਾਈਮ ਆ, ਚਾਹੇ ਉਹ 1 ਸਾਲ ਦੀ ਆ, 2 ਸਾਲ ਦੀ ਆ, 3 ਸਾਲ ਦੀ ਆ, ਉਸ ਟਾਈਮ ਡਿਊਰੇਸ਼ਨ ਦੇ ਵਿੱਚ ਸਿਰਫ ਟੂ ਸਿਰਫ ਆਪਣਾ ਸਾਰਾ ਧਿਆਨ ਜਿਹੜਾ ਹੈਗਾ ਉਹ ਪੜ੍ਹਾਈ ਦੇ ਵਿੱਚ ਲਗਾ, ਨਾ ਕਿ ਪੈਸੇ ਕਮਾਉਂਦੇ। ਗਲਤ ਐਡਵਰਟਾਈਜ਼ਮੈਂਟ ਵੀ ਇੱਕ ਕਾਰਨ ਬਣਦੀ ਹੈ, ਬੱਚੇ ਨੂੰ ਖਿੱਚ ਦਾ ਕਾਰਨ ਬਣਦੀ ਹੈ, ਉਧਰੋਂ ਦੀਆਂ ਜਿਹੜੀਆਂ ਚਿੱਤਰਾਤਮਕ ਪੇਸ਼ ਜਿਹੜੇ ਸ਼ਬਦਾਂ ਦੇ ਵਿੱਚ ਕੀਤੇ ਜਾਂਦੇ ਨੇ ਕਿ ਉੱਥੇ ਇੰਨੀਆਂ ਮੌਜਾਂ ਨੇ, ਉੱਥੇ ਆਹ ਕੰਮ ਹੈ, ਉੱਥੇ ਡਾਲਰ ਕਮਾਏ ਜਾਂਦੇ ਨੇ। ਅੱਜ USA ਦੀ ਐਡ ਵੀ ਇਸੇ ਤਰ੍ਹਾਂ ਸ਼ੁਰੂ ਹੋ ਰਹੀ ਹੈ ਕਿ 10,000 ਰੁਪਏ 'ਚ USA ਪਹੁੰਚੋ ਜਾਂ 15,000 'ਚ ਵੀਜ਼ਾ ਲਵਾਓ। ਮੈਂ ਇੱਕ ਪੋਸਟ ਪੜ੍ਹ ਰਿਹਾ ਸੀ ਫੇਸਬੁੱਕ 'ਤੇ, ਮੈਨੂੰ ਅੱਛੀ ਲੱਗੀ ਕਿ ਵੈਲਿਊ 10,000 ਦੀ ਜਾਂ 15,000 ਦੀ ਨਹੀਂ, ਵੈਲਿਊ ਤੁਹਾਡੇ ਪਾਸਪੋਰਟ ਦੀ। ਤੁਸੀਂ ਕਿਉਂ ਖਰਾਬ ਕਰਾਉਣ ਲੱਗੇ ਹੋ ਆਪਣੇ, ਜਦੋਂ ਤੁਹਾਡੀ ਕਾਬਲੀਅਤ ਨਹੀਂ, ਤੁਹਾਡੇ ਕੋਲ ਆਇਲਸ ਨਹੀਂ, ਤੁਹਾਡੇ ਕੋਲ ਇੰਗਲਿਸ਼ ਦੇਣ ਦੀ, ਇੰਗਲਿਸ਼ ਦੇ ਵਿੱਚ ਇੰਟਰਵਿਊ ਦੇਣ ਦੀ ਕਾਬਲੀਅਤ ਨਹੀਂ ਹੈ, ਫਿਰ ਤੁਸੀਂ ਕਿਉਂ ਇਹ 10,000 'ਚ ਜੂਆ ਕਿਉਂ ਖੇਡਦੇ ਹੋ? ਬਿਲਕੁਲ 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 ਦੇਖੋ, ਮੈਂ USA ਦੀ ਗੱਲ ਅਗਰ ਚੱਲੀ ਹੈ ਤਾਂ ਮੈਂ ਦੱਸਦਾ, ਅੱਜ ਦੀ ਡੇਟ ਦੇ ਵਿੱਚ USA ਵਿਦਆਊਟ ਆਇਲਸ ਅਸੈਪਟ ਕਰ ਰਿਹਾ। ਸੇਮ ਸਿਸਟਮ ਦੇ ਵਿੱਚ ਨਿਊਜ਼ੀਲੈਂਡ ਨੇ ਵੀ ਪਿਛਲੇ ਸਾਲ, ਪਰ ਸਵਾਲ ਉਹੀ ਆ ਜਾਂਦਾ ਜੀ ਕਿ ਇੰਗਲਿਸ਼ ਤਾਂ ਹੋਣੀ ਚਾਹੀਦੀ ਹੈ। ਉਹੀ ਆ ਜਾਂਦਾ ਜੇ ਤੁਹਾਡੇ ਕੋਲ ਇੰਗਲਿਸ਼ ਹੈਗੀ ਆ, USA ਦੇ ਵਿੱਚ ਤੁਸੀਂ ਇੰਟਰਵਿਊ ਦੇ ਰਹੇ ਹੋ, ਸਾਹਮਣੇ ਇਮੀਗ੍ਰੇਸ਼ਨ ਆਫੀਸਰ ਤੁਹਾਡੇ ਬੈਠਾ ਆ, ਕਿ ਜਿਹੜਾ ਬੱਚਾ ਅੱਜ ਫੋਰ ਐਗਜ਼ਾਮਪਲ ਉਹ ਮੇਰੇ ਆਫਿਸ ਦੇ ਵਿੱਚ ਹੀ ਆਉਂਦਾ, ਮੈਂ ਉਹਦੀ ਇੰਟਰਵਿਊ ਕੰਡਕਟ ਕਰ ਰਿਹਾ ਜਾਂ ਮੇਰਾ ਕੋਈ ਵੀਜ਼ਾ ਆਫੀਸਰ ਜਿਹੜਾ ਸਾਡੇ ਆਫਿਸ ਦੇ ਵਿੱਚ ਜਿਹੜਾ ਫਾਈਲ ਵੀਜ਼ਾ ਫਾਈਲ ਨੂੰ ਡੀਲ ਕਰ ਰਿਹਾ ਵਾ, ਬੰਦਾ ਉਹ ਬੰਦਾ ਉਸ ਬੰਦੇ ਦੀ ਇੰਟਰਵਿਊ ਕੰਡਕਟ ਕਰ ਰਿਹਾ, ਕੀ ਤੁਸੀਂ ਦੇਖੋ ਤੁਹਾਡੇ 'ਚ ਇੰਨਾ ਕੌਨਫੀਡੈਂਸ ਹੈਗਾ ਕਿ ਜਾ ਕੇ ਤੁਸੀਂ ਕਿਸੇ ਨੂੰ ਇੰਟਰਵਿਊ ਇੱਥੇ ਕਿਸੇ ਆਫਿਸ ਦੇ ਵਿੱਚ ਦੇ ਪਾਓ? ਤੁਸੀਂ ਇੱਕ ਇਮੀਗ੍ਰੇਸ਼ਨ ਆਫੀਸਰ ਨੂੰ ਇੰਟਰਵਿਊ ਦੇਣੀ ਆ, ਉਹਨੇ ਤੁਸੀਂ ਪੜ੍ਹਨ ਜਾ ਰਹੇ ਹੋ, ਏਜੰਟ ਤੁਹਾਨੂੰ ਦੱਸ ਰਹੇ ਆ ਕਿ ਵਿਦਆਊਟ ਆਇਲਸ ਮੰਗ ਲਿਆ, ਉੱਥੇ ਜੀ ਪੰਜਾਬੀ 'ਚ ਵੀ ਇੰਟਰਵਿਊ ਹੁੰਦੀ ਆ, ਅਮਰੀਕਾ ਅੰਬੈਸੀ 'ਚ ਪੰਜਾਬੀ 'ਚ ਇੰਟਰਵਿਊ ਹੁੰਦੀ, ਟੂਰਿਸਟ ਵੀਜ਼ੇ ਦੀ, ਟੂਰਿਸਟ ਵੀਜ਼ੇ ਦੀ, ਨਾ ਕਿ ਸਟੂਡੈਂਟ ਵੀਜ਼ੇ, ਨਾ ਕਿ ਸਟੂਡੈਂਟ ਵੀਜ਼ੇ ਦੀ। ਤੁਸੀਂ ਤਾਂ ਪੜ੍ਹਾਈ ਕਰਨੀ ਆ, ਤੁਸੀਂ ਤਾਂ ਪੜ੍ਹਾਈ ਕਰਨੀ ਆ, ਏਜੰਟ ਤੁਹਾਨੂੰ ਜੋ ਦੱਸ ਰਿਹਾ ਤੁਸੀਂ ਮੰਨ ਰਹੇ ਹੋ, ਉਹ ਕਹਿੰਦਾ ਤੁਸੀਂ ਪੜ੍ਹਨ ਚੱਲੇ ਹੋ, ਬਾਹਰ ਕੋਈ ਪੰਜਾਬੀ ਮੀਡੀਅਮ ਦਾ ਸਕੂਲ ਕਾਲਜ ਤੇ ਖੁੱਲਿਆ ਨਹੀਂ ਜਿਹਦੇ ਵਿੱਚ ਤੁਸੀਂ ਪੜ੍ਹੋਗੇ, ਉਹ ਐਜੂਕੇਸ਼ਨ ਤੇ ਪੰਜਾਬ ਤੋਂ ਵਧੀਆ ਕਿਤੋਂ ਨਹੀਂ ਮਿਲ ਸਕਦੀ ਜੇ ਪੰਜਾਬੀ ਪੜ੍ਹਨ ਜਾਣੀ। ਸੋ ਜਿਹੜੀ ਤੁਹਾਡੀ ਇੰਟਰਵਿਊ ਕੰਡਕਟ ਹੋਣੀ ਉਹ ਇੰਗਲਿਸ਼ 'ਚ ਹੀ ਹੋਣੀ ਆ, ਤੁਹਾਡਾ ਕੀ ਕੌਨਫੀਡੈਂਸ ਹੈਗਾ, ਕੀ ਤੁਹਾਡਾ ਇੰਗਲਿਸ਼ ਲੈਵਲ ਹੈਗਾ। ਅਮੈਰੀਕਨ ਗਵਰਨਮੈਂਟ ਦੇ ਵਿੱਚ ਸਭ ਤੋਂ ਪਲੱਸ ਪੁਆਇੰਟ ਜਿਹੜਾ ਮੈਨੂੰ ਦਿਖ ਰਿਹਾ, ਨਿਊਜ਼ੀਲੈਂਡ ਦੇ ਵਿੱਚ ਤੇ ਫਿਰ ਵੀਜ਼ਾਜ਼ ਆ ਗਏ ਸੀ, ਅੱਗੇ ਵੀ ਆਪਾਂ ਸ਼ੋਅ ਦੇ ਡਿਸਕਸ ਕੀਤਾ ਸੀ, ਬਹੁਤ ਸਾਰੇ ਗਲਤ ਏਜੰਟਸ ਨੇ ਇਹ ਚੀਜ਼ ਕੀਤੀ ਸੀ ਕਿ ਇੰਟਰਵਿਊ ਜਿਹੜੀ ਆ ਟੈਲੀਫੋਨਿਕ ਹੁੰਦੀ ਸੀ, ਬੱਚੇ ਦੀ ਜਗ੍ਹਾ ਤੇ ਬੱਚੇ ਕੋਲ ਚਾਰਜਸ ਲੈ ਕੇ ਵੀ ਬੱਚੇ ਦਾ ਫੋਨ ਯੂਜ਼ ਕਰਕੇ ਕੰਡਕਟ ਕਰਦੇ ਸੀ। ਬਟ ਅਮਰੀਕਾ ਵਿੱਚ ਇਹ ਬਹੁਤ ਵਧੀਆ ਪਲੱਸ ਪੁਆਇੰਟ ਹੈ ਕਿ
ਕਾਲਜ ਦੀ ਫੀਸ ਲੱਗ ਰਹੀ ਆ ਉਹ ਤਾਂ ਹੀ ਤੁਸੀਂ ਇਨਵੈਸਟ ਕਰੋ ਅਦਰਵਾਈਜ਼ ਤੁਸੀਂ ਇੱਕ ਵਾਰੀ ਰਿਫਿਊਜ਼ ਹੁੰਦੇ ਹੋ ਅਮਰੀਕਾ ਤੋਂ ਬਾਕੀ ਕੰਟਰੀਆਂ ਵਿੱਚ ਵੀ ਤੁਸੀਂ ਦੇਖੋ ਤੁਹਾਡਾ ਕੀ ਫਿਊਚਰ ਉਸ ਤੋਂ ਬਾਅਦ ਬਣੇਗਾ ਮੇਰੇ ਖਿਆਲ ਲਵੀ ਜੀ ਇਕੱਲੀ ਇੰਗਲਿਸ਼ ਚੰਗੇ ਪੱਧਰ ਦੀ ਹੋਣਾ ਹੀ ਕਾਫੀ ਨਹੀਂ ਪਰਸੈਂਟੇਜ ਵਿੱਚ ਹੀ ਹੋਣੀ ਚਾਹੀਦੀ ਹੈ ਗੈਪ ਵੀ ਨਾ ਹੋਵੇ ਇੱਕ ਜੈਨੂਇਨ ਸਟੂਡੈਂਟਸ ਨੂੰ ਮੇਰੇ ਖਿਆਲ ਅਪਲਾਈ ਕਰਨਾ ਚਾਹੀਦਾ ਅਮਰੀਕਾ ਜਿਹੜਾ ਹੈਗਾ ਆ ਅਗਰ ਆਪਾਂ ਲੈ ਕੇ ਚੱਲੀਏ ਕਿ ਉਹ ਕਹਿੰਦਾ ਜੀ ਮੈਂ ਵਰਲਡ ਦੇ ਟੌਪ ਤੇ ਆਣਾ ਆ ਕਿ ਤੁਸੀਂ ਦੇਖੋ ਤੁਸੀਂ ਬਹੁਤ ਸਾਰੀਆਂ ਐਡਵਰਟਾਈਜ਼ਮੈਂਟ ਆਈ ਦੀ ਦੇਖਦੇ ਵਿੱਚ ਦੇਖ ਰਹੇ ਹੋ ਮੈਂ ਅੱਜ ਸ਼ੋਅ ਵਾਸਤੇ ਪਟਿਆਲੇ ਆ ਰਿਹਾ ਸੀ ਤੁਹਾਡੇ ਪਟਿਆਲੇ ਦੇ ਵਿੱਚ ਹੀ ਮੈਂ ਮਤਲਬ ਆਂਦੇ ਰੀਸੈਂਟਲੀ ਚੌਂਕ ਦੇ ਵਿੱਚ ਇੱਕ ਉਹ ਦੇਖਿਆ ਉਹਦੇ ਵਿੱਚ ਲਿਖਿਆ ਸਟੱਡੀ ਇਨ USA ਸਟੱਡੀ ਇਨ ਮਾਲਟਾ ਦੋ ਕੰਟਰੀਜ਼ ਦੇ ਨਾਮ ਲਿਖੇ ਹੋਏ ਉਹਦੇ ਵਿੱਚ ਲਿਖਿਆ ਸਟੱਡੀ ਇਨ USA ਵਿਦਆਊਟ ਆਇਲਸ ਗੈਪ ਅਸੈਪਟੇਬਲ ਅਕਸੈਪਟੇਬਲ ਏਜੰਟ ਨੇ ਲਿਖਤਾ ਉਹ ਤਾਂ ਤੇਰੇ ਤੇ ਭਰਾ ਤੇਰਾ ਤਾਂ ਅਕਸੈਪਟੇਬਲ ਤੂੰ ਤਾਂ ਕਰ ਲਿਆ ਅੰਬੈਸੀ ਕਰਦੀ ਹੈ ਅੰਬੈਸੀ ਕਰਦੀ ਸਵਾਲ ਤਾਂ ਸਰ ਇਹ ਹੈ ਦੇਖੋ ਗੈਪ ਅਸੈਪਟੇਬਲ ਹੈ ਕਾਲਜ ਦੇ ਵਿੱਚ ਐਡਮਿਸ਼ਨ ਤੇ ਹਰੇਕ ਏਜੰਟ ਕਰਾ ਦੇਗਾ ਰੀਜ਼ਨ ਕਾਲਜ ਕਿਉਂ ਤੁਹਾਨੂੰ ਐਡਮਿਸ਼ਨ ਦੇਗਾ ਦ ਰੀਜ਼ਨ ਇਜ਼ ਦੈਟ ਕਾਲਜ ਨੂੰ ਪੈਸਾ ਆ ਰਿਹਾ ਤੁਹਾਡੇ ਤੋਂ ਕਾਲਜ ਨੇ ਤੇ ਐਡਮਿਸ਼ਨ ਦੇ ਹੀ ਦੇਣੀ ਹੈ ਵੀਜ਼ਾ ਤੇ ਅੰਬੈਸੀ ਨੇ ਦੇਣਾ ਅੰਬੈਸੀ ਨੂੰ ਕਾਲਜ ਦੀ ਇਨਕਮ ਦੇ ਨਾਲ ਕੋਈ ਲੈਣ ਦੇਣ ਨਹੀਂ ਅੰਬੈਸੀ ਕਹਿੰਦੀ ਇਫ ਯੂ ਆਰ ਅ ਜੈਨੂਇਨ ਸਟੂਡੈਂਟ ਉਹੀ ਗੱਲ ਆ ਗੈਟ ਵੀਜ਼ਾ ਅਦਰਵਾਈਜ਼ ਨਾਟ ਜੇ ਆਪਾਂ ਇਸ ਮੰਚ ਦੇ ਉੱਪਰ ਅੱਜ 2 ਮਿੰਟ ਹੋਰ ਲਾ ਲਈਏ ਕਿ ਜੈਨੂਇਨ ਸਟੂਡੈਂਟ ਕੌਣ ਹੈ GTE ਆਸਟ੍ਰੇਲੀਆ ਕਹਿ ਰਹੀ ਹੈ ਅੱਜ ਰੂਲ ਬਦਲੇ ਨਿਊਜ਼ੀਲੈਂਡ ਕਹਿ ਰਹੀ ਹੈ ਜੈਨੂਇਨ ਸਟੂਡੈਂਟ ਚਾਹੀਦਾ ਅੱਜ USA ਕਹਿੰਦਾ ਜੈਨੂਇਨ ਸਟੂਡੈਂਟ ਚਾਹੀਦਾ ਕੈਨੇਡਾ ਕਹਿੰਦਾ ਸਾਨੂੰ 6 ਮਿੰਟ ਤੋਂ ਥੱਲੇ ਵੜਨਾ ਨਹੀਂ ਫਿਰ ਸਾਡਾ ਬੱਚਾ ਜਿਹੜਾ ਜਿਹੜੀ ਸਟੂਡੈਂਟ ਬਣਦਾ ਕਿਉਂ ਹੈ ਸਟੂਡੈਂਟ ਬਣਿਆ ਨਹੀਂ ਜਾ ਸਕਦਾ ਜੇ ਸਟੂਡੈਂਟ ਹੋ ਤਾਂ ਆਪਣੀ ਫਰਦਰ ਸਟੱਡੀ ਕੰਟੀਨਿਊ ਕਰੋ ਤੁਸੀਂ ਬਣਦੇ ਕਿਉਂ ਹੋ ਸਟੂਡੈਂਟ ਵੀ ਅੱਜ ਤੋਂ 5 ਸਾਲ ਪਹਿਲਾਂ ਪੜ੍ਹਾਈ ਛੱਡਤੀ ਸੀਗੀ ਜੀ ਤੁਸੀਂ ਐਜੂਕੇਸ਼ਨ ਆਪਣੀ ਕੰਪਲੀਟ ਕਰ ਚੁੱਕੇ ਹੋ ਅੱਜ ਤੁਸੀਂ ਕੰਮ ਕਰ ਰਹੇ ਹੋ ਕਿਤੇ ਠੀਕ ਹੈ ਜੀ ਜਿਸ ਫੀਲਡ ਦੇ ਵਿੱਚ ਕੰਮ ਕਰ ਰਹੇ ਐਕਸਪੀਰੀਅੰਸ ਵੀ ਉਹ ਨਹੀਂ ਏਜੰਟ ਨੂੰ ਪੁੱਛਦੇ ਆ ਜਾ ਕੇ ਤੁਸੀਂ ਦੱਸੋ ਅਸੀਂ ਕਿਹੜੀ ਫੀਲਡ ਦੇ ਵਿੱਚ ਐਕਸਪੀਰੀਅੰਸ ਲੈ ਦਈਏ ਸੋ ਅਗਰ ਇਹ ਸਾਰੀਆਂ ਚੀਜ਼ਾਂ ਨੂੰ ਹੀ ਲੈ ਕੇ ਚੱਲਣਾ ਆ ਤੁਸੀਂ ਫਿਰ ਤੁਸੀਂ ਆਪ ਹੀ ਕਰੋ ਗਲਤ ਹੋ ਵੀਜ਼ਾ ਕੱਲ ਨੂੰ ਰਿਫਿਊਜ਼ ਹੋਏਗਾ ਤੁਹਾਡਾ ਉਹਦਾ ਕਸੂਰਵਾਰ ਤੁਸੀਂ ਉਸ ਤੋਂ ਬਾਅਦ ਏਜੰਟ ਨੂੰ ਕਹਿਣਾ ਆ ਖੁਦ ਨੂੰ ਨਹੀਂ ਕਹਿਣਾ ਅੱਛਾ ਫਿਰ ਸਟਾਰਟਿੰਗ ਦੇ ਵਿੱਚ ਕੀ ਕਹੋ ਕਿਸੇ ਤਰੀਕੇ ਜੀ ਸਾਡੇ ਬੱਚੇ ਨੂੰ ਬਾਹਰ ਭੇਜ ਦਿਓ ਉੱਥੇ ਪਹੁੰਚਾ ਦਿਓ ਪਹੁੰਚਾਉਣਾ ਜਿਹੜਾ ਹੈਗਾ ਆ ਉਹ ਮਕਸਦ ਨਹੀਂ ਹੈਗਾ ਤੁਸੀਂ ਆਪਣੇ ਬੱਚੇ ਦੀ ਲਾਈਫ ਆਪ ਖਰਾਬ ਕਰੋਗੇ ਜੇ ਤੁਸੀਂ ਹੀ ਇਹ ਥਿੰਕਿੰਗ ਰੱਖੋਗੇ ਤੇ ਬੱਚੇ ਦੀ ਜਿਹੜੀ ਥਿੰਕਿੰਗ ਆ ਉਹ ਆਪੇ ਆਟੋਮੈਟਿਕਲੀ ਨੈਗੇਟਿਵ ਰਹੇਗੀ ਉਹਦੀ ਵੀ ਸੋਚ ਪਹੁੰਚ ਤੱਕ ਹੋ ਜਾਣੀ ਉਹਦੀ ਵੀ ਸੋਚ ਪਹੁੰਚ ਤੱਕ ਆ ਕਿ ਮੈਂ ਪਹੁੰਚਣਾ ਹੀ ਆ ਉਸ ਤੋਂ ਬਾਅਦ ਤੁਸੀਂ ਦੇਖੋ ਜੈਨੂਅਲੀ ਉਸ ਬੱਚੇ ਦੇ ਫਿਊਚਰ ਦੇ ਨਾਲ ਕੱਲਾ ਤੁਹਾਡਾ ਬੇਟਾ ਜਾਂ ਬੇਟੀ ਨਹੀਂ ਹੈਗੀ ਉਸ ਤੋਂ ਬਾਅਦ ਕੱਲ ਨੂੰ ਤੁਸੀਂ ਉਹਦੀ ਮੈਰਿਜ ਕਰ ਰਹੇ ਹੋ ਉਹ ਫਿਊਚਰ ਉਸ ਤੋਂ ਬਾਅਦ ਉਹਨਾਂ ਦੇ ਗਾਂ ਬੱਚੇ ਆ ਹੋ ਰਹੇ ਆ ਉਹ ਫਿਊਚਰ ਉਹ ਸਾਰੀਆਂ ਚੀਜ਼ਾਂ ਦੀ ਕੈਲਕੂਲੇਸ਼ਨ ਤੁਸੀਂ ਨਾਲ ਕਰਕੇ ਜ਼ਰੂਰ ਚਲੋ ਜੇ ਤੁਸੀਂ ਆਪਣੇ ਬੱਚੇ ਨੂੰ ਬਾਹਰ ਭੇਜ ਰਹੇ ਹੋ ਅੱਜ ਜੇ ਕੋਈ ਪ੍ਰੋਫਾਈਲ ਜਾਣਾ ਚਾਹੁੰਦੀ ਹੈ ਮੈਂ ਨਹੀਂ ਅਸੀਂ ਸ਼ਾਇਦ ਬੱਚਿਆਂ ਨੂੰ ਲੱਗੂਗਾ ਕਿ ਅਸੀਂ ਸ਼ੋਅ ਸਾਰਾ ਨੈਗੇਟਿਵ ਕਰਤਾ ਨਿਊਜ਼ੀਲੈਂਡ ਦੇ ਰਹੇ USA ਦੇ ਨਿਊਜ਼ੀਲੈਂਡ ਦਾ ਵੀ ਵੀਜ਼ਾ ਆ ਰਿਹਾ USA ਦਾ ਵੀ ਆ ਰਿਹਾ ਸਿਰਫ ਗੱਲ ਇਹ ਹੈ ਕਿ ਸਾਨੂੰ ਆਪਣੀ ਪ੍ਰੋਫਾਈਲ ਜਿਹੜੀ ਹੈ ਪ੍ਰੋਫਾਈਲ ਜਿਹੜੀ ਆ ਉਹ ਫਿਰ ਜਿਹੜੀ ਸਾਡੀ ਪ੍ਰੈਜੈਂਟੇਸ਼ਨ ਆ ਉਹ ਕਿਸ ਤਰ੍ਹਾਂ ਆ ਤੁਸੀਂ ਅਮਰੀਕਾ ਅੰਬੈਸੀ ਦੇ ਬਾਅਦ ਜਦੋਂ ਡੇਲੀ ਆਪਾਂ ਗੱਲ ਕਰਕੇ ਚੱਲੀਏ ਕਿ ਬੇਸ਼ੱਕ ਵਿਜ਼ਟਰ ਦੇ ਜਾਂ ਸਟੂਡੈਂਟਸ ਦੇ ਬੱਚੇ ਜਿੰਨੇ ਹੈਗੇ ਆ ਹਰ ਅੱਧੇ ਘੰਟੇ ਬਾਅਦ ਉਹਨਾਂ ਦੀ ਲਾਈਨ ਚੇਂਜ ਹੁੰਦੀ ਆ ਬਾਹਰ ਜਿਹੜੀ ਅਪਰੋਕਸੀਮੇਟਲੀ ਹਰ ਅੱਧੇ ਘੰਟੇ ਦੇ ਵਿੱਚ 100 ਤੋਂ 125 ਸਟੂਡੈਂਟ ਜਾਂ ਵਿਜ਼ਟਰ ਨੂੰ ਕਨਵਰਟ ਕਰਦੇ ਇੰਟਰਵਿਊ ਤੋਂ ਬਾਅਦ ਸੋ ਉਹਦੇ ਵਿੱਚ ਵੀ ਤੁਸੀਂ ਜਾ ਕੇ ਦੇਖੋ ਬਹੁਤ ਸਾਰੇ ਬੰਦੇ ਦਿਖਣਗੇ ਤੁਹਾਨੂੰ ਮੇਰੇ ਕੋਲ ਸ਼ਾਇਦ ਤੁਸੀਂ ਮੇਰੀ ਫੇਸਬੁੱਕ ਪ੍ਰੋਫਾਈਲ ਤੇ ਵੀ ਚੈੱਕ ਕਰਕੇ ਦੇਖੋ ਮੈਂ ਪਿੱਛੇ ਅਪਲੋਡਸ ਕੀਤੀਆਂ ਸੀ ਮੈਂ ਖੁਦ ਗਿਆ ਸੀ ਕਿਸੇ ਕੰਮ ਵਾਸਤੇ ਸੋ ਉੱਥੇ ਸਿਰੇ ਖੜੇ ਹੋ ਕੇ ਇੰਟਰਵਿਊ ਦੇਣ ਜਾਣ ਵਾਸਤੇ ਉਸ ਅੰਬੈਸੀ ਦੇ ਬਾਹਰ ਖੜੇ ਹੋ ਕੇ ਇੱਕ ਬੱਚਾ ਦੂਸਰੇ ਬੱਚੇ ਦਾ ਹੇਅਰ ਸਟਾਈਲ ਬਣਾ ਰਿਹਾ ਵਾ ਠੀਕ ਹੈ ਜੀ ਉੱਥੇ ਡਰੈਸਿੰਗ ਕਰ ਰਹੇ ਆ ਮਤਲਬ ਅਗਰ ਤੁਸੀਂ ਵਾਕਈ ਜੈਨੂਇਨ ਹੈਗੇ ਹੋ ਨਾ ਤੇ ਤੁਹਾਨੂੰ ਕੁਝ ਬਣਨ ਮੇਰੇ ਖਿਆਲ ਦੇ ਨਾਲ ਤੁਹਾਨੂੰ ਕੁਝ ਵੀ ਬਣ ਕੇ ਜਾਣ ਦੀ ਨਾਲ ਵੀਜ਼ਾ ਨਹੀਂ ਮਿਲਦਾ ਦਿਖ ਨਾਲ ਨਹੀਂ ਸੂਰਤ ਨਾਲ ਨਹੀਂ ਸੀਰਤ ਨਾਲ ਮਿਲਦਾ ਤੁਸੀਂ ਕਹੋ ਕਿ ਮੈਂ ਬਹੁਤ ਜ਼ਿਆਦਾ ਸੋਹਣਾ ਹੋ ਜਾਵਾਂ ਤੇ ਮੈਂ ਥੋੜਾ ਬਿਊਟੀ ਪਾਰਲਰ ਜਾਇਆ ਜਾਂ ਸਲੂਨ ਜਾਇਆ ਵਾਂ ਮੈਂ ਬਹੁਤ ਜ਼ਿਆਦਾ ਸੋਹਣਾ ਲੱਗਾਂਗਾ ਤੇ ਵੀਜ਼ਾ ਦੇਣਾ ਨਹੀਂ ਜੋ ਤੁਹਾਡੇ ਅੰਦਰ ਕਾਬਲੀਅਤ ਆ ਉਸ ਕਾਬਲੀਅਤ ਨੂੰ ਜੱਜ ਕਰਕੇ ਵੀਜ਼ਾ ਮਿਲਣਾ ਹੈ ਬਿਲਕੁਲ ਤੁਹਾਡੀ ਜਿਹੜੀ ਪ੍ਰੋਫਾਈਲ ਹੈ ਉਹ ਬੋਲਣੀ ਚਾਹੀਦੀ ਹੈ ਤੁਹਾਡੇ ਕਾਗਜ਼ ਸਹੀ ਬੋਲਣੇ ਚਾਹੀਦੇ ਨੇ ਤੁਹਾਡਾ ਏਜੰਟਸ ਨੂੰ ਤੁਹਾਡੀ ਪ੍ਰੋਫਾਈਲ ਜਿਹੜੀ ਹੈ ਪਰੋਸਣੀ ਆਣੀ ਚਾਹੀਦੀ ਹੈ ਪ੍ਰੈਜ਼ੈਂਟ ਕਰਨੀ ਆਉਣੀ ਚਾਹੀਦੀ ਹੈ ਸਾਰੀਆਂ ਚੀਜ਼ਾਂ ਕਾਬਲੀਅਤ ਹੋਣੀ ਚਾਹੀਦੀ ਹੈ ਜੈਨੂਇਨਿਟੀ ਚੱਲਣੀ ਚਾਹੀਦੀ ਹੈ ਆਪਣਾ ਵੀਜ਼ਾ ਮਿਲੇ ਦੇਖੋ ਜਿਹੜਾ ਏਜੰਟ ਤੁਸੀਂ ਪਹਿਲਾਂ ਚੈੱਕ ਕਰੋ ਕਿ ਜਿਹੜਾ ਏਜੰਟ ਤੁਹਾਨੂੰ ਅਮਰੀਕਾ ਲਈ ਨਿਊਜ਼ੀਲੈਂਡ ਲਈ ਮੇਰੇ ਅਕੋਰਡਿੰਗਲੀ ਆਸਟ੍ਰੇਲੀਆ ਲਈ ਜਾਂ ਕੈਨੇਡਾ ਲਈ ਜਿਹੜਾ ਕਹਿ ਰਿਹਾ ਜਿਹੜਾ ਸਾਰੀਆਂ ਸਲਾਹਾਂ ਦਿੰਦਾ ਤੁਸੀਂ ਉਸ ਏਜੰਟ ਨੂੰ ਤੇ ਪੁੱਛੋ ਕਿ ਉਹਦਾ ਕੀ ਕੀ ਟ੍ਰੈਵਲ ਹਿਸਟਰੀ ਹੈ ਉਸ ਏਜੰਟ ਦੀ ਕੀ ਟ੍ਰੈਵਲ ਹਿਸਟਰੀ ਹੈ ਸਿੰਗਾਪੁਰ ਤੱਕ ਨਹੀਂ ਗਏ ਬਿਲਕੁਲ ਕੀ ਉਹ ਏਜੰਟ ਦੇ ਕੋਲ ਇਹਨਾਂ ਕੰਟਰੀਜ਼ ਦੇ ਵੀਜ਼ੇ ਹੈਗੇ ਨੇ ਅਗਰ ਮੈਂ ਅੱਜ ਗੱਲ ਕਰਾਂ ਆਪਣੇ ਸ਼ਹਿਰ ਪੰਜਾਬੀ ਦੀ ਛੋਟੀ ਜਿਹੀ ਕਹਾਵਤ ਰਾਹ ਪਿਆ ਜਾਣੀ ਹੈ ਵਾਹ ਪਿਆ ਜਾਣੀ ਜਿਹੜੇ ਰਾਹ ਹੀ ਨਹੀਂ ਪਏ ਉਹਨਾਂ ਨੂੰ ਕੀ ਇੱਕ ਪਿਛਲੇ ਇੱਕ ਡੇਢ ਮਹੀਨੇ ਦੇ ਵਿੱਚ ਮੇਰੇ ਖਿਆਲ ਦੇ ਨਾਲ ਕਪੂਰਥਲਾ ਸਿਟੀ ਦੀ ਅਗਰ ਮੈਂ ਗੱਲ ਕਰਾਂ ਜਿਹੜਾ ਮੇਰਾ ਹੋਮ ਟਾਊਨ ਹੈ ਸਾਡਾ ਉੱਥੇ ਆਫਿਸ ਹੈ ਹਨਾ ਸੋ ਉਸ ਸਿਟੀ ਦੀ ਵੀ ਅਗਰ ਮੈਂ ਗੱਲ ਕਰਕੇ ਚੱਲਾਂ ਪਿਛਲੇ ਇੱਕ ਡੇਢ ਮਹੀਨੇ ਦੇ ਵਿੱਚ 7 ਤੋਂ 8 ਨਵੀਆਂ ਕੰਪਨੀਆਂ ਉੱਥੇ ਆ ਗਈਆਂ ਜਾਂ ਉੱਥੇ ਦੇ ਲੋਕਲ ਬੰਦਿਆਂ ਨੇ ਆਫਿਸਿਸ ਲੈ ਲਏ ਕੰਪਨੀਆਂ ਵੱਡੀਆਂ ਚੰਡੀਗੜ੍ਹ ਬੇਸਡ
ਉਹ ਬੰਦਾ ਜਿਹੜਾ ਸਾਡੀ ਇੰਡਸਟਰੀ ਦੇ ਬੰਦਿਆਂ ਦੀ ਫਲੈਕਸ ਬੋਰਡ ਦੀ ਪ੍ਰਿੰਟਿੰਗ ਕਰਦਾ ਸੀ ਉਹ ਪ੍ਰਿੰਟਿੰਗ ਕਰਦਾ ਕਰਦਾ ਹੀ ਰੋਜ਼ ਐਡਵਰਟਾਈਜ਼ਮੈਂਟ ਛਾਪਦਾ ਸੀ ਉਹਨੇ ਆਪਣਾ ਆਫਿਸ ਖੋਲ ਕੇ ਰੱਖਦਾ ਉਹਨੇ ਕਿਹਾ ਲੋਕਾਂ ਦੀ ਕਰਦੇ ਆ ਲੋਕਾਂ ਦੀ ਕਰਦੇ ਆ ਰੋਜ਼ ਇਹਨਾਂ ਦਾ ਮੈਟਰ ਆਉਂਦਾ ਹੀ ਅੱਛਾ ਇਹੀ ਚਾਹੀਦਾ ਹੋਣਾ ਆ ਮੈਂ ਵੀ ਕਰ ਦਿੰਦਾ ਅਗਰ ਉਹ ਇੱਕ ਪ੍ਰਿੰਟਿੰਗ ਪ੍ਰੈਸ ਵਾਲਾ ਅੱਜ ਇਸ ਫੀਲਡ ਦੇ ਵਿੱਚ ਆ ਗਿਆ ਤੁਸੀਂ ਆਪ ਦੇਖੋ ਕਿ ਉਹਦੇ ਪੱਲੇ ਕੀ ਹੋਏਗਾ ਉਹ ਫਿਰ ਬੱਚੇ ਕਿਹੋ ਜਿਹੇ ਜਾਣਗੇ ਉਹ ਕਿਹੋ ਜਿਹੇ ਬੱਚੇ ਉਹਦੇ ਕੋਲ ਜਿਹੋ ਜਿਹੇ ਕੋਕੋ ਹੋ ਜੇ ਕੋਕੋ ਦੇ ਬੱਚੇ ਬਿਲਕੁਲ ਸੋ ਇਹੀ ਕੰਮ ਹੋਣਾ ਹੈਗਾ ਥੈਂਕ ਯੂ ਲਵੀ ਜੀ ਬਹੁਤ ਅੱਛੀਆਂ ਜਿਹੜਾ ਐਕਸਪੀਰੀਅੰਸ ਹੈਗਾ ਨਿਊਜ਼ੀਲੈਂਡ ਤੋਂ ਲੈ ਕੇ ਉਹ ਸਾਡੇ ਦਰਸ਼ਕਾਂ ਦੇ ਨਾਲ ਸ਼ੇਅਰ ਕੀਤਾ ਉਮੀਦ ਕਰਦੇ ਹਾਂ ਕਿ ਇਸ ਚੀਜ਼ ਨੂੰ ਲਾਈਫ ਦੇ ਵਿੱਚ ਪ੍ਰੈਕਟੀਕਲ ਅਜ਼ਮਾਉਣ ਦੀ ਕੋਸ਼ਿਸ਼ ਕਰਿਆ ਕਰੋ ਗਲਤ ਢੰਗ ਦੇ ਨਾਲ ਵਿਦੇਸ਼ਾਂ 'ਚ ਨਾ ਜਾਓ ਸਾਡਾ ਇਹੀ ਨਾਰਾ ਹੁੰਦਾ ਰੋਜ਼ ਅਸੀਂ ਕੋਸ਼ਿਸ਼ ਕਰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ ਇੱਕ ਐਕਸਪਰਟਸ ਦੇ ਜਿਹੜੇ ਤਜਰਬੇ ਨੇ ਤੁਹਾਡੇ ਨਾਲ ਸਾਂਝੇ ਕਰ ਸਕੀਏ ਥੈਂਕ ਯੂ ਜੀ ਮਿਹਰਬਾਨੀ ਕੱਲ੍ਹ ਫਿਰ ਮਿਲਾਂਗੇ ਤੱਕ ਲਈ ਆਪਣੇ ਦੋਸਤ ਰਣਬੀਰ ਸਿੰਘ ਨੂੰ ਅੱਗੇ ਦੇ ਸ਼ੁਕਰੀਆ